एक बंदा मेरा फोटो बने ना पे ते मैं माल्टी नाल बैठा फोटो खींच के ला दे मां ला दो देख लो भाई अस्सलाम वालेकुम रहमतुल्लाहि व बरकातहू। क्या हाल है सारे ना? ठीक ठाक उम्मीद है जिथा भी हो सो ठीक ठाक हो सो खुश हो सो राजी हो सो तकड़े हो सो तंदुरुस्त हो सो अमन च हो सो सुकून च हो सो तबीयत भी सही हो सी बिजनेस भी ठीक हो सी कारोबार भी सही हो सी जी नौकरी भी सही हो सी। ए सही पिछो है रुहिला वाली शहर असा वेंदे पे हैं अगू ते वंते दसेंदे हैं एक भाईजान दावत दीती है उन्हें कि सारा इलाका भी वीडियो दिखाओ लोग देख सन। मैं कि ठीक है आ वेंदे हैं भाई जाना ना है मलिक शहजाद गोंदल और आंदन वस्ती गोंदल च ते साकुआ कहने रुहिला अली चू निकलो हेड काजमी दो उत्थो आओ गुदपुर सियाल पतन ते एक बेड़ी आला खड़ा हो सी मलाह ते ऊको आख है मलिक शहजाद की जात के नजर वो तो अगू दरिया पार करवे सी। अगली कहानी तो सुने ने अगू ते वंदे ई ज्यादा ना है वस्ती बस्ती पक्का संदीला कच्चा संदीला की था अच्छा ये सिर्फ पक्का संदीला कच्चा संदीला कहनी। ये रोड है रुहिला वाली टू हेड काजमी रोड जमीन का लेवल चेक करो इतू ते जमीन का लेवल चेक करो इतू कितना झीकी जाए खड्डा लथा पे 2010 वाला जन फ्लड है 2010 वाली छल च पानी था कटा ते जमीन अचानक तले लथी गई है इवें ना तलो पानी निकल आया उतला पानी ते तले वाला पानी रल गया शुक्र है इतना आबादी का नहीं ना तो पूरी वस्ती तले लथी वजे हाँ ये मकामी बुजुर्ग साकू टकरियन असा के हिनायक ले वाक्य सुन गिनो ए ता इथई हन असा ता सुनिए मीन अचानक तले लह गई जी जी अचानक अगर खुदा ना खासा उते कोई वस्ती या आबादी होंदी हो लथी वजे आई था मेरे दुकान आन ओरली साइड ते जिथो बेरी खड़े ना ये दुकान आन ढह गया आन त्रै दुकान बिल्कुल चलया गया आन जे पहुंचे खड़े हैं सही हेड काजमी सफर मुका कह नहीं हाली ई इलाके एक पहली वीडियो बनी आज मेरे को याद आ गई है इस्लाम भाई तू सने बैठे हो इस्लाम भाई मक्का इच कम करने वे जरे तुहाडे भाणे ते वीडियो बनी यहां से याद है तुहाडे जमीन भी दिखाई यहां से क्या हाल है सही असा मजने गुदपुर सियाल सामने अच्छा अच्छा अगो आवे सी पुल अच्छा पुल कने ई टाप सो ए इवे किती वे सो को कुछ पसिया ए है मौजा चतवे हैं ते उकेर वाली पुल टप गए हैं सफर जारी है मेजबान इंतजार करे ना बेटा सी मस्ती करिए भाई जान उकेर वाली पुल है उकेर वाली पुल सही है दसन दा मकसद ए है जेरे वेले सारी वीडियोस दे देन ता लोग मलक सर थी ले अदिल भी जेले फलानी जाके खड़ा वे असा भी उतों दे तो सा सारे घर दे नाल टप गए ये सारी दुकान दे नाल टप गए बड़े इत्तेफाक थे ना। गुदपुर सियाल पहुंचे खड़े हैं हुन वजणे पतन ते ए रस्ता लहंदा पे पिछू वस्ती है गुदपुर सियाल दी वस्ती ए मौजा है ए रस्ता जरा वेंदा पे ए पतन दो वेंदा पे नाल रहो हाली पार वजने वस्ती गबोल ए दरिया है सी ए ट्रैक्टर ट्राली वाले रेत ले लेते हैं जिले के मकान बनते पे होवन ता ट्रालियां गिनदन कंस्ट्रक्शन च कम आंदी है रेत ओ पे भाई जान बेड़ी वाला वेट खड़ा करें दे बेड़ी वाला इंतजार करें दा खड़े जल्दी आओ सवारियां पूरी थी वंदे जुलू मोटरसाइकिल चढ़ गए सी बेड़ी ते मलिक शहजाद सादा नंबर दिता हा मिलाह को ते मिलाह दा नंबर साहब को भाई आपस विच राबता कर गिना यकूब भाई ए दा वला सा को पार दा टोरा लवे दे पेन यानी के सारी साइड दा ओ मेरे यार अकबर नहीं पार छोड़ा मैडी गुजरी ईद पतन ते सब्जी गुड यकूब मिला भाई चौकेर से तू बेड़ी चलने बेबे ये बेड़ी मारिया उड़ाई
2008 ਤੋਂ ਇਹ ਹਨ ਸੀ ਸਾਰੇ ਮੇਜ਼ਬਾਨ ਤੇਰਾ ਨਾਮ ਭਾਈ ਜਾਨ ਮੇਰਾ ਨਾਮ ਮੁਹੰਮਦ ਸ਼ਹਜ਼ਾਦ ਸ਼ਹਜ਼ਾਦ ਭਾਈ ਅਸਾਂ ਦਰਿਆ ਪਾਰ ਕਿਤੇ ਸਾ ਕੋਈ ਥੋਂਖੇ ਨਾਲ ਆ ਗਏ ਪਤਣ ਤੋਂ ਹੁਣ ਕਿਹਦੇ ਵੇਸ ਬਗੁੱਤੇ ਆਪਣੇ ਇਲਾਕਾ ਤੋਂ ਕੁੜੀ ਕਹਿੰਦੇ ਸੀ ਕੀ ਨਾਮ ਹੈ ਬਸਤੀ ਦਾ ਮੋਦੇ ਦਾ ਬਸਤੀ ਗੋਨਲਾ ਸਾਡੇ ਬਸਤੀ ਆਪਣੀ ਤਹਿਸੀਲ ਤਹਿਸੀਲ ਸੁਜਾਬਾ ਜ਼ਿਲ੍ਹਾ ਮੁਲਤਾਨ ਅਸਾਂ ਤਹਿਸੀਲ ਉਹ ਜ਼ਿਲ੍ਹਾ ਮੁਜ਼ੱਫਰਗੜ੍ਹ ਚ ਹੈ ਹੁਣ ਇੰਟਰ ਸੀਜ਼ਨ ਤਹਿਸੀਲ ਸੁਜਾਬਾ ਜ਼ਿਲ੍ਹਾ ਮੁਲਤਾਨ ਵਿੱਚ ਇੱਥਾਂ ਅਸੀਂ ਅਸਾਂ ਕੁਝ ਫੋਟੋ ਬਣਾਉਣ ਅੱਗੂ ਤੇ ਜਿਲੂ ਬਸਤੀ ਵਿੱਚ ਨਵੀਂ ਬਿਜਲੀ ਦੀ ਲਾਈਨ ਵੀ ਹੈ ਤਾਰਾਂ ਪਾਜਦੀਆਂ ਪੈਣ ਖੰਭੇ ਲੱਗ ਗਏ ਇਹ ਸੀ ਮਸਜਿਦ ਮਸਜਿਦ ਦਾ ਨਾਂ ਕਿਆ ਸੀ ਅੱਲਾ ਵਾਲੀ ਮਸਜਿਦ ਹੈ ਜਿਵੇਂ ਕਿ ਮਸੀਤਾਂ ਮਸ਼ਹੂਰ ਥੀ ਵੈਂਦੀਆਂ ਇੱਥਾਂ ਦੂਰ ਦੂਰ ਤੋਂ ਆਵਾਮ ਮੰਨਤਾਂ ਮਨੋਤੀਆਂ ਮੰਨਣ ਦੀ ਹੈ ਤਹਿਸੀਲ ਉਹ ਜ਼ਿਲ੍ਹਾ ਮੁਜ਼ੱਫਰਗੜ੍ਹ ਤਹਿਸੀਲ ਸ਼ੁਜਾਬਾਦ ਜ਼ਿਲ੍ਹਾ ਮੁਲਤਾਨ ਪਹੁੰਚ ਗਿਆ ਹੈ ਸਹੀ ਬਸਤੀ ਗੋਂਦਲ ਬਸਤੀ ਗੋਂਦਲ ਵਿੱਚ ਚਾਚਾ ਸ਼ਰੀਫ ਮਸ਼ਹੂਰ ਪਕੌੜੀਆਂ ਸਮੋਸਿਆਂ ਵਾਲਾ ਸ਼ਹਿਜ਼ਾਦ ਬਈ ਇੱਥੇ ਹੀ ਹਨ ਬਸ ਇਹ ਵੇਚਣ ਇਹਨਾਂ ਦੀ ਬਸਤੀ ਦਾ 30-40 ਬੰਦਾ ਸੌਦਿਆ ਹੈ ਉਹਨਾਂ ਵਾਸਤੇ ਕਾਵਿਸ਼ ਕੀਤੇ ਨਵੇਂ ਕੋਈ ਇਨਵਾਈਟ ਕੀਤੇ ਨੇ ਉਹਨਾਂ ਕਿਹਾ ਤੁਸਾਂ ਪਰਦੇਸੀ ਉਹਨੇ ਦੇ ਇਲਾਕੇ ਦਿਖੇ ਨੇ ਵੇ ਸਾਰੇ ਪਰਦੇਸੀ ਜੋ ਹੀ ਮੈਂ ਖੜੇ ਹੁੰਦੇ ਉਹਨਾਂ ਵਾਸਤੇ ਵੀ ਕੋਸ਼ਿਸ਼ ਕਰੋ ਮੈਂ ਕਿਹਾ ਠੀਕ ਹੈ ਇਹ ਭਾਈ ਜਾਨ ਬਸਤੀ ਗੋਂਦਲ ਵਾਲੇ ਸੌਦਿਆ ਵਾਲੇ ਮਾਰਕਾ ਦੇਖ ਗਿਨੋ ਇੱਥਾਂ ਵਾਲੀਬਾਲ ਦੀ ਗੇਮ ਲੱਗਦੀ ਹੈ ਵੀ ਇਹ ਕਿਆ ਦਿਖਾਉਂ ਹੁਣ ਅਸਾਂ ਵੇਂਦੇ ਪਏ ਹਾਂ ਸਟਰਾਬਰੀ ਦੇ ਫੀਲਡ ਵਿੱਚ ਯਾਨੀ ਕਿ ਇਹ ਕੱਲ੍ਹ ਪਰਸੋਂ ਤੱਕ ਰੈਡੀ ਹੋ ਸਕਦੇ ਇਹ ਹਨ ਸਿੰਘ ਭਾਈ ਨਜ਼ਰ ਉਹ ਬੋਰਡ 'ਤੇ ਨਾਂ ਲਿਖਿਆ ਖੜੇ ਥੋੜ੍ਹੀ ਜਿਹੀ ਸਟਰਾਬਰੀ ਦੇ ਬਾਰੇ ਮਲੂਮਾਤ ਦਿਓ ਹਾਂ ਕਿਹੜੇ ਮੌਸਮ ਵਿੱਚ ਥੀਂਦੀ ਹੈ ਨਫਾ ਚੋਖਾ ਰਹਿੰਦੀ ਹੈ ਤਕਰੀਬਨ ਭਾਈ ਜਾਨ ਅਗਰ ਇਹ ਫਸਲ ਸਹੀ ਮਾਨਾ ਹੋਵੇ ਤਕਰੀਬਨ ਲੱਖ ਰੁਪਏ ਏਕੜ ਨਫਾ ਛੋੜ ਰਹੀ ਹੈ ਅਗਰ ਸਹੀ ਮਾਨੇ ਫਸਲ ਚੱਲ ਰਹੀ ਹੈ ਲੱਖ ਰੁਪਏ ਏਕੜ ਕਿਹੜੇ ਮੌਸਮ ਵਿੱਚ ਸ਼ੁਰੂ ਥੀਂਦੀ ਹੈ ਕਾਸ਼ ਥੀਂਦੀ ਇਹ ਤਕਰੀਬਨ 10ਵੇਂ ਮਹੀਨੇ ਦੀ 15 ਤਾਰੀਖ ਨੂੰ ਕਾਸ਼ ਸ਼ੁਰੂ ਥੀਂਦੀ 10ਵੇਂ ਮਹੀਨੇ ਦੀ 15 ਤਾਰੀਖ ਨੂੰ 15 ਤਾਰੀਖ ਨੂੰ ਤੇ ਇਹਦੀ ਕਿੱਥੋਂ ਮਿਲਦੀ ਹੈ ਨਰਸਰੀ ਵਗੈਰਾ ਇਹਦਾ ਪੌਦਾ ਨੇ ਸਵਾਦ ਚ ਸਵਾਦ ਚ ਤੁਸੀਂ ਸਵਾਦ ਚ ਮੰਗਵਾਇਆ ਇੱਥੇ ਹੀ ਸਵਾਦ ਆਪ ਗਿਆ ਹੋਵੇ ਜੀ ਖੁਦ ਗਿਆ ਮਾਸ਼ਾਅੱਲਾ ਕਿਵੇਂ ਹਿਸਾਬ ਹੁੰਦਾ ਤਕਰੀਬਨ ਇਹ ਮਿਲੇ ਭਾਈ ਜਾਨ 1 ਰੁਪਏ 80 ਪੈਸੇ ਦਾ ਇੱਕ ਪੌਦਾ 1 ਰੁਪਏ 80 ਪੈਸੇ ਦਾ ਇੱਕ ਪੌਦਾ ਜੀ ਏਕੜੇ ਚੋਖੇ ਲੋੜ ਹੁੰਦਾ ਤਕਰੀਬਨ ਏਕੜੇ ਪੌਦਾ ਲੱਗਦੇ 40,000 35,000 ਜੀ ਪਾਣੀ ਚੋਖੇ ਲੱਗਦਾ ਪਾਣੀ ਦਾ ਅਣਗਿਣਤ ਅਣਗਿਣਤ ਜੀ ਖਾਦ ਸਪਰੇ ਵਗੈਰਾ ਖਾਦ ਤਕਰੀਬਨ ਭਾਈ ਜਾਨ ਦਾ 3 ਲੱਖ ਰੁਪਏ ਏਕੜ ਦਾ ਖਰਚੇ ਖਾਦ ਮੁਕੰਮਲ ਤੌਰ 'ਤੇ ਖਾਦ ਪੌਦਾ ਗੋਡੀ ਵਗੈਰਾ ਸਪਰੇ ਅੱਛਾ ਅਤੇ ਚੁਣਾਈ ਦਾ ਕੀ ਖਰਚਾ ਜਿਵੇਂ ਔਰਤਾਂ ਚੁਣਾਈ ਕਰਦੀਆਂ ਭਾਈ ਜਾਨ ਨੇ ਸ਼ੁਰੂ ਵਿੱਚ ਪਹਿਲੇ ਜਿਹੜੇ ਲੱਗਦੇ ਨਾ ਉਹਨੂੰ ਟਾਈਮ ਆਉਂਦੇ ਕਪਾਹ ਦੀ ਚੁਣਾਈ 250 ਰੁਪਏ ਫੀ ਔਰਤ ਝਾੜੀ ਦਿੱਤੀ ਹੈ 250 ਝਾੜੀ ਦੇਣ ਵੇ ਜੀ ਕਪਾਹ ਵਾਲੀਆਂ ਤਾਂ ਇਹੋ ਤੱਕ ਰਹਿੰਦੀਆਂ ਨਾ ਵਜ਼ਨ ਦੇ ਹਿਸਾਬ ਨਾਲ ਉੱਥੋਂ ਵਜ਼ਨ ਦਾ ਸਹੀ ਝਾੜੀ ਹੁੰਦੀ 8 ਵਜੇ ਛੁੱਟੀ ਅੱਛਾ 8 ਵਜੇ 2 ਵਜੇ ਛੁੱਟੀ ਸਹੀ ਹੈ ਸਹੀ ਹੈ ਇਸ਼ਫਾਕ ਭਾਈ ਇਹ ਵੀ ਸਟਰਾਬਰੀ ਫੀਲਡ ਦੇ ਮਾਲਕ ਵਜ਼ਨ ਇਹਦੀ ਮਾਰਕੀਟ ਜ਼ਿਆਦਾ ਕਿੱਥਾਂ ਵੇਂਦੀ ਹੈ ਪਹਿਲੇ ਸ਼ੁਰੂਆਤ ਜਿੱਦਾਂ ਮੁਲਤਾਨ ਭੇਜਣਾ ਹੈ ਕੋ ਅੱਛਾ ਇਸ ਇਹਨਾਂ ਬਾਅਦ 3 ਜੇ ਮਹੀਨੇ 15-16 ਗੋਵਾਲ ਕਰਾਚੀ ਸ਼ੁਰੂ ਕਰ ਦੇਣਾ ਇਹ ਸਟਰਾਬਰੀ ਫੀਲਡ ਇਹ ਜਾਲੀ ਹੈ ਨਾਈਲੂਨ ਦੀ ਹੈ ਮੇਰੇ ਖਿਆਲ ਗਿੱਦੜ ਅੱਜ ਕੱਲ੍ਹ ਜ਼ਰਾ ਟੇਸਟ ਚੇਂਜ ਕਰਨਾ ਚਾਹੁੰਦੇ ਨਾ ਸਟਰਾਬਰੀ ਖਾ ਵੇਂਦੇ ਇਹ ਸਹੀ ਇੱਥਾਂ ਬਣੀ ਖੜੇ ਨੇ ਅੱਡਾ ਉੱਥੋਂ ਖਵਾਤੀਨ ਚੋੜਨਦੀਆਂ ਇੱਥਾਂ ਰੱਖਦੀਆਂ ਇਹ ਪਿੰਡ ਧਾਗੇ ਗੁੱਛੇ ਬਣਦੇ ਹਾਂ ਇਹ ਗੁੱਛਾ ਬਣਿਆ ਵਾਲਾ ਇੱਥੇ ਇਹ ਰੈਡੀ ਹੈ ਗੁੱਛਾ ਅੱਛਾ ਇਹ ਧਾਗੇ ਨਾਲ ਅਟੈਚ ਕਰਨ ਦੇ ਵੇ ਹੁੰਦੀ ਆਂਝ ਆਂਝੇ ਹਾਰੇ ਇੱਕ ਇੱਕ ਤਾਰਾ ਇਹ ਨਹੀਂ ਟੁੱਟਾ ਹੋਇਆ ਇਹ ਟੋਕਰੀ ਸਪੈਸ਼ਲ ਟੋਕਰੀ ਬਣੀ ਪਈ ਹੈ ਜੀ ਐਵੇਂ ਮਾਲ ਲੱਗ ਕੇ ਮੈਨੂੰ ਮਸਤੀ ਗੋਂਦਲੇ 'ਚ ਇਹਨਾਂ ਦੇ ਸਟਰਾਬਰੀ ਫਾਰਮ ਦੀ ਪਹਿਲੀ ਸਟਰਾਬਰੀ ਟੇਸਟ ਦਿੰਦੀ ਪਈ ਹੈ ਮਾਸ਼ਾਅੱਲਾ ਕੈਂਪੇ 'ਚ ਪੈਕਿੰਗ ਥੀਂਦੀ ਪਈ ਹੈ ਸਟਰਾਬਰੀ ਦੀ ਅਸਾਂ ਇੱਥਾਂ ਆਪਣਾ ਸਫ਼ਰ ਹਲਾਲ ਕਰਨ ਦੇ ਖੜੇ ਹੁਣ ਆਪਾਂ ਜੁਲਦੇ ਪਏ ਮਾਂ ਦਾ ਬੈਟਰ ਟੁਰਦਾ ਦਾ ਕਹਿਣਾ ਹੁਣ ਜੁਲਦੇ ਪਏ ਬਗਣੇ ਬਗੜੀਆਂ ਸਾਮਲ ਸ਼ਹਿਜ਼ਾਦ ਭਾਈ ਜਿਹੜੇ ਬਸਤੀ ਜਮਾਣੀ ਆਇਆ ਤੁਸੀਂ ਆਖਿਆ ਹਾ ਬੇੜੀ ਕਰਾਸ ਕਰਤੇ ਬਗੜੀਆਂ ਵਜੀਂਦੇ ਤੁਸੀਂ ਜ਼ਿਕਰ ਕੀਤਾ ਅਸਾਂ ਪਹੁੰਚੇ ਖੜੇ ਇਹ ਸਾਹਮਣੇ ਤੁਹਾਨੂੰ ਬੇੜੀ ਨਜ਼ਰ ਦਿੱਤੀ ਉਸ ਅੱਛਾ ਇਹ ਬੜੀ ਟੱਪ ਕੇ ਨਾ ਸਹੀ ਤੁਸੀਂ ਡਾਇਰੈਕਟ ਬਗਣੇ ਚੜ ਦਿੰਦੇ ਬੰਦ ਕੋਲ ਬਗੜੀਆਂ ਬਗੜੀਆਂ ਵੇਂਦੇ ਪਿਆ ਸੇ ਹੁਣ ਬਸਤੀ ਬੱਲੇ ਵਾਲਾ ਪਹੁੰਚੇ ਖੜੇ ਇਹ ਬੱਲੇ ਵਾਲਾ ਬਸਤੀ ਹੈ ਉਹ ਬੱਲੇ ਵਾਲਾ ਨਾ ਸਮਝਾ ਦੇ ਤੋ ਨੂਨ ਲੀਗ ਵਾਲੀ ਜਾਂ ਬੱਲੇ ਵਾਲੀ ਇਹ ਬੱਲੇ ਵਾਲਾ ਬਸਤੀ ਹੈ ਚਾਚਾ ਨਿਆਜ਼ ਫਰਾਮ ਬਸਤੀ ਬੱਲੇ ਵਾਲਾ ਤੇ ਇਹ ਭਾਈ ਜਾਨ ਪੜ੍ਹ ਮੀਆਂ ਬਗਣੀ ਕੋਈ ਨਿਕਲਦਾ ਪਿਆ ਸਕੂਲੋਂ ਅੱਛਾ ਨਿਕਲਦਾ ਕਹਿੰਦੇ ਵੀ ਆ ਬਸਤੀ ਬੱਲੇ ਵਾਲੇ 'ਚ ਸਕੂਲ ਹੈ ਮੌਜ਼ਾ ਅਮਾਨ ਉੱਲਾਪੁਰ
तहसील शुजाबाद जिला मुल्तान पंजाब पाकिस्तान। बस्ती गोंदली चु वेंदे पासे बगड़ी है रस्ते चाहे मीर आदिल साहब दा ऑरेंज फार्म। मीर आदिल साहब इतु दी मारूफ हस्ती है। एक बंदा मेरा फोटो बने ना पे ते मैं माल्टी नाल बैठा फोटो खींच के ला दे मां ला दे। आओ सही कैमरामैन साहब मीर आदिल साहब दे रहे थे खड़े जिन्हें दा ऑरेंज फार्म की था जुलू अगर जुलते थे चोचे बगड़े मर जुलते खुश थी वो शुजाबाद आले परदेसी सऊदी आले दुआ करे सारे आके गर्मी च इतना थमदे पूल वो टरबाइन च पानी आंदे ब्रेक लिए असें चोचे दा शहर है ऐसी बगने च प्लाजा इतना सा को गहना शहजाद भाई क्या नाम है होटल ना लसानी चरगा ब्रोस एंड बारबेक्यू। भजन पूरे नंबर है जबरदस्त ऐसी मेन चौक बगने वाला ये सड़क में ये जमानी खाकी वाली साइड दो ते लबे जी दो ते पतन दो ਤੁਹਾਡਾ ਨਾਮ ਸਹੀ ਹਾਂਜੀ ਸ਼ੌਕਤ ਹਾਂਜੀ ਸ਼ੌਕਤ ਸੌਦੀ ਹੁੰਦੇ ਵੇ ਕਿਹੜੇ ਸ਼ਹਿਰ 'ਚ ਮਦੀਨਾ ਛੁੱਟੀ ਆਏ ਵੇ ਮਾਸ਼ਾ ਅੱਲਾ ਕਿਵੇਂ ਗੁਜ਼ਰਦੀ ਪਈ ਛੁੱਟੀ ਬਿਹਤਰੀਨ ਕੀ ਕਾਰੋਬਾਰ ਹੈ ਮਾਸ਼ਾ ਅੱਲਾ ਆਪਣਾ ਉੱਥੇ ਚਿਪਸ ਦਾ ਕੰਮ ਕਰਦੇ ਹਾਂ ਠੇਕੇਦਾਰੀ ਕਰਦੇ ਹਾਂ ਅੱਛਾ ਚਿਪਸ ਦਾ ਜੀ ਸਹੀ ਹੈ ਹਾਲਾਤ ਕਿਵੇਂ ਚੱਲਦੇ ਪੈਣ ਹੁਣ ਤਾਂ ਕੰਸਟਰਕਸ਼ਨ ਦਾ ਬਿਲਕੁਲ ਖਰਾਬ ਚੱਲਦੇ ਪੈਣ ਇਹ ਬਿਲਕੁਲ ਖਰਾਬ ਚੱਲਦੇ ਸ਼ੌਕੀਨ ਹਜ਼ਰਾਤ ਸੁਣ ਕੇ ਨਾ ਜੇ ਰਾਦੇ ਮੈਂ ਗਾਉਂ ਵਿੱਚ ਤੇ ਵੀਜ਼ਾ ਕਹਿੰਦੇ ਵੇਂਦਾ ਪਿਆ ਨਾ ਨਾ ਬਿਲਕੁਲ ਨਾ ਮੰਨ ਲਾਲਾ ਇਥਾਂ ਹੀ ਕਰੋ ਭੇਡਾਂ ਕਹਿੰਨ ਕਿਨੋ ਠੀਕ ਰਾਸ ਹੋ ਅੱਛਾ ਕਹਿੰਨ ਕਿਨੋ ਠੀਕ ਰਾਸ ਹੋ ਸਾਡੀ ਆਵਾਮੀ ਜੇ ਤੱਕ ਵੰਜ ਤੇ ਆਪ ਮਜ਼ਾ ਨਾ ਚਖੇ ਨਾ ਮੰਨੇਂਦੀ ਨਹੀਂ ਮੰਨੇਂਦੀ ਨਹੀਂ ਬਿਲਕੁਲ ਹਾਂ ਆਦੇ ਨੇ ਹਾਜੀ ਸਾਹਿਬ ਆਪ ਅਮੀਰ ਸੀ ਕਹਿੰਨ ਕੋਠੀ ਬਣਾ ਕੇ ਦੇਣੇ ਸਾਕੂ ਦੇ ਕਹਿੰਦੇ ਪੈਨ ਵੀ ਪਾਕਿਸਤਾਨ ਵਦੇ ਰਹੋ ਚਲੋ ਜੇ ਕੋ ਸ਼ੌਕ ਹੋਵੇ ਦੇਖ ਆਵੇ ਦੇਖ ਆਵੇ ਜੀ ਹਾਂ ਸਲਾਮ ਅਲੈਕੁਮ ਕੀ ਹਾਲ ਹੈ ਕਿਥੋਂ ਆਉਂਦੇ ਪਏ ਵੇ ਨਾਲ ਨਾ ਤਾਂ ਨਕੋ ਫਾਜ ਗਈ ਨਾਲ ਸਾਹਿਬ ਨਾਲ ਨਾਲ ਕਿਆ ਨਾ ਆਈ ਮੁਹੰਮਦ ਸਜਾਦ ਮੁਹੰਮਦ ਸਜਾਦ ਕੌਣ ਤੇ ਨਹੀਂ ਭੁਲਿਆਰ ਭੁਲਿਆਰ ਚੋਕਿਆ ਬੱਕਰੀਆਂ ਤੁਹਾਡੇ ਕੋਲ ਇਹ ਬੱਕਰੀਆਂ ਬੇਰਾਂ ਜੋਗਿਆਂ ਬੇਰਾਂ ਦਾ ਬੇਰਾਂ ਰਤੀ ਕੋ ਕੀ ਖਮਾ ਨਹੀਂ ਤੇ ਕਾਲੀ ਕੋ ਕੀ ਖਮਾ ਨਹੀਂ ਉਹ ਚਲੋ ਵਾਲ ਸਾਹਿਬ ਕੋ ਇਜਾਜ਼ਤ ਦਿਓ ਮੰਨਿਓ ਕਸਮ ਜਾ ਮੰਨਿਓ ਵੀਡੀਓ ਪੜਦੀ ਪਈ ਤੁਹਾਡੀ ਓਏ ਗਾਡ ਸਾਡੀ ਯਾਦਗਿਰੀ ਵਤੇ ਯਾਦਗਿਰੀ ਇਹ ਮੇਰੇ ਬਾਬੇ ਆਜਾ ਇਹ ਨੰਬਰ ਕਰਮਤਾਨ ਗੋਂਦਾ ਲੈ ਠੀਕ ਹੈ ਇਹ ਮੇਰਾ ਚਾਚਾ ਦੀ ਗਿਆ ਚਾਚੀ ਦੀ ਬਾਈ ਮਾਸ਼ਾਅੱਲਾ ਸਾਰਿਆਂ ਦਾ ਤਾਰਫ ਕਰਵੰਦੇ ਪਏ ਮੇਰਾ ਚਾਚਾ ਪਹਿਲਾਂ ਜਾ ਰਹੇ ਇਹ ਚਾਚਾ ਮੁਸਤਾਕ ਠੀਕ ਗਿਆ ਮਾਸ਼ਾਅੱਲਾ ਆਓ ਸਾਰੇ ਪੀਰ ਸਿੰਘ ਵੀਡੀ ਬਣਵਾ ਕੇ ਨੋਈਆ ਬੱਤੀ ਮਾੜੇ ਵੇ ਤੁਸੀਂ ਆਓ ਸਾਡੇ ਆਓ ਕੱਟ ਉਹ ਸਾਰੇ ਕੋਲ ਰੁਲਾ ਲਈ ਕੋਲ ਪੂਰਾ ਮੌਜ਼ਾ ਹੈ ਯੂਨੀਅਨ ਕਾਉਂਸਲ ਹੈ ਮਾੜੇ ਉਹਦੇ ਰਿਸ਼ਤੇਦਾਰ ਹਨ ਬਸ ਉਹ ਕੌਮੀ ਭਰਾ ਰਿਸ਼ਤੇਦਾਰ ਅੱਛਾ ਇਹ ਪੀਰ ਅਤਾਮਨ ਜਨੀਰ ਸਾਹਿਬ ਜਨੀਰ ਸਾਹਿਬ ਨੇ ਸੀ ਮਾਸ਼ਾਅੱਲਾ ਸਾਰਿਆਂ ਕੋ ਮਿਲਦੇ ਖੁਸ਼ੀ ਤੇ ਇਹ ਅਸੀਂ ਟੁਰ ਫਿਰ ਤੇ ਵਾਲੇ ਹੈ ਮਦੀਨਾ ਕਰਿਆਨਾ ਸਟੋਰ ਤੇ ਸ਼ਹਿਜ਼ਾਦ ਭਾਈ ਹੋਰਾਂ ਦੇ ਬਸਤੀ ਗੋਂਦਲੇ ਚ ਸਾਕੋ ਬੇੜੀ ਤੱਕ ਛੋੜੋ ਬੇੜੀ ਤੇ ਪੁੱਛਾ ਮੜਾ ਕੇ ਸ਼ਹਿਜ਼ਾਦ ਭਾਈ ਇਥੋਂ ਰਿਸੀਵ ਕੀਤਾ ਹਨ ਇਥੇ ਹੀ ਵਲਾ ਪੁੱਛੇ ਦੇ ਪੈਨ ਤਰੇ ਦੀ ਪੁਰਾਣਾ ਮੋਟਰਸਾਈਕਲ ਹੈ ਤੁਹਾਨੂੰ ਤੁਹਾਡੇ ਨਾਲ ਨਾਰਾਜ਼ ਹੋ ਸੀ ਜਿਹੜਾ ਹਾਲ ਤੁਸੀਂ ਅੱਜ ਕਿਤੇ ਨਾ ਦਰਿਆ ਲੈ ਰਿਹਾ ਜੀ ਨਾ ਸ਼ਹਿਜ਼ਾਦ ਭਾਈ ਬਹੁਤ ਮਜ਼ਾ ਆਏ ਤੇ ਹੁਣ ਇਜਾਜ਼ਤ ਦਿਓ ਵਲਾ ਟਕਰ ਸੂੰ ਇਨਸ਼ਾਅੱਲਾ ਇਜਾਜ਼ਤਾਂ ਸ਼ਹਿਜ਼ਾਦ ਭਾਈ ਸਾਹਿਬ ਕੋ ਛੋੜ ਤੇ ਗਿਆ ਉਹ ਵੇਂਦਾ ਪੇ ਚੜ੍ਹਦਾ ਪਿਆ ਮੋਟਰਸਾਈਕਲ ਜਿਹੜੇ ਕਿਰੀਂ ਕਿਰੀਂ ਆਉਣ ਵਾਲੇ ਬੰਦੇ ਹੁੰਦੇ ਨੇ ਉਹ ਤਾਂ ਕਿਰਾਇਆ ਰਹਿੰਦਾ ਅੱਜ ਕੱਲ੍ਹ ਕਿਆ ਕਿਰਾਇਆ ਚੱਲਦਾ ਵੇ 30 ਰੁਪਏ 30 ਰੁਪਏ ਅੱਲਾ ਹਾਫਿਜ਼ ਹਾਰ ਆਂਡੀ ਤੇ ਭਾਈ ਜਾਨ ਇਹਦਾ ਕੀ ਮਤਲਬ ਇਹ ਹਲਦੀ ਖੜੀ ਹੈ ਤੇ ਜਿਹੜੇ ਮਕਾਮੀ ਹੁੰਦੇ ਨੇ ਜਿਹੜੇ ਆਰ ਪਾਰ ਅੰਦੇ ਵਿੰਦੇ ਰਹਿ ਵੇਂਦੇ ਨੇ ਉਹ ਦਾਣੇ ਦਿੰਦੇ ਉਹ ਸਾਲ ਦੇ ਦਾਣੇ ਵਾਲਾ ਸਿਸਟਮ ਹੁੰਦਾ ਕਿਤੇ ਦਾਣੇ ਦਿੰਦੀ ਹੈ ਇੱਕ ਫੈਮਿਲੀ ਕੋਈ 5 ਮਣ ਲਾਏ ਕੋਈ 10 ਮਣ ਲਾਏ ਕੋਈ 15 ਮਣ ਲਾਏ ਬੜੇ ਜ਼ਿੰਮੇਦਾਰ ਜ਼ਿਆਦਾ ਦੇ ਨਾ 20 ਮਣ ਤੱਕ ਹਨ 30 ਮਣ ਤੱਕ ਹਨ ਮਾਸ਼ਾਅੱਲਾ ਚਾਚਾ ਸਵਾਰੋ ਸੇ ਇਹੋ ਹੈ ਚਾਚਾ ਸਵਾਰੋ ਤਾਂ ਇਲਾਕੇ ਦਾ ਬਹੁਤ ਮਸ਼ਹੂਰ ਮਲਾ ਹੈ ਮਾਸ਼ਾਅੱਲਾ ਬਿਲਕੁਲ ਇਹ ਸੇ ਬਹੁਤ ਪੁਰਾਣਾ ਮਲਾ ਹੈ ਇਹਦਾ 40 ਸਾਲਾ ਤਜਰਬਾ ਹੈ ਬੇੜੀ ਚਲਾਉਣ ਦਾ ਬੇੜੀ ਹੀ ਕਜਾ ਤਬਦੀਲ ਹੀ ਰਹਿ ਗਈ ਹੈ ਨਾ ਬੇੜਾ ਤਬਦੀਲ ਨਹੀਂ ਰਹਿ ਗਿਆ ਬਿਲਕੁਲ
40 سال بیڑی چلی اس ماشاء اللہ کتنی کرایہ ہوتا اگیں سن صفر کیا کرایہ ہوتا